मौलवी साहब दुआ करा दे, बच्चियां दी मंगनी हुई है। बिस्मिल्लाह। आमीन आमीन। मुबारक हो भरा जी, मुबारक हो बच्चे दी मंगनी हो गई, नाले व्याह दे दिन भी रखे गए ने। पाजी एक काम रहंदा जे वी ओ केड़ा है? पाजी मैं अर्ज करना चाहता हूं। अर्ज ना करो, तुसी हुक्म करो। मेरा ख्याल है के मेरे मुंडे नु तुसी अपना मुंडा बना। की तुहाडा मतलब है अक्कू? पाजी मेरा ख्याल सी कि सुरैया मेरी नूह मर गई। पर भरावा सानू कुछ सोचण दा मौका ते देओ ना। हाय हाय भैन सरदारा, इहदे विच सोचण वाली केड़ी गल है? नाले मेरा पुत्र कोई गुजी शायद नहीं, तुसी सब नु जानदे हो। पर जानने ते आवां, लेकिन इस गल दा अचानक जवाब ते नहीं दे सकदे। ए साडे लई जरा औखा काम है। हां नाले सानू भरावा कुछ टाइम देओ, एडी छेती तैयारियां नहीं हो सकदी। सरदारा ਸਾਡੇ ਗਰੀਬਾਂ ਦੀ ਕਿਹੜੀਆਂ ਤਿਆਰੀਆਂ ਹੁੰਦੀਆਂ ਨੇ? ਆਹੋ ਜੀ, ਧੁੱਪ ਲੱਗੀ ਤੇ ਟੁਰ ਪੈ, ਛਾਂ ਲੱਗੀ ਤੇ ਬਹਿ ਗਏ। ਭਰਾ ਜੀ ਸਾਡਾ ਇਹ ਖਿਆਲ ਸੀ ਕਿ ਅਸੀਂ ਆਪਣੀ ਧੀ ਤੇ ਪੁੱਤਰ ਤੋਂ ਇਕੱਠੇ ਇੱਕ ਭਾਂਡੇ 'ਚ ਹੀ ਫਰਕ ਹੋ ਜਾਂਦਾ। ਪਰ ਇਹ ਅੱਕੂ ਤਾਂ ਕਿਧਰੇ ਨਜ਼ਰ ਨਹੀਂ ਆ ਰਿਹਾ। ਉਹ ਨਾ ਇੱਕ ਜ਼ਰੂਰੀ ਕੰਮ ਗਿਆ, ਇਸ ਵਾਸਤੇ ਨਜ਼ਰ ਨਹੀਂ ਆ ਰਿਹਾ ਨਾ। ਅੱਛਾ ਅੱਛਾ, ਨਾਲੇ ਭਰਾ ਜੀ ਉਹਨੂੰ ਤੁਹਾਡੇ ਕੋਲ ਜ਼ਰਾ ਸ਼ਰਮ ਵੀ ਆਉਂਦੀ। ਹਾਂ ਬਈ ਵਾਹ ਵਾਹ, ਹੁਣ ਤੇ ਤੈਨੂੰ ਖੁਸ਼ ਹੋਣਾ ਚਾਹੀਦਾ, ਜਿਵੇਂ ਤੂੰ ਕਹਿੰਦੀ ਸੈਂ ਉਂਝ ਤੇ ਹੋ ਰਿਹਾ। ਖੁਸ਼ੀ ਵਾਲੀ ਗੱਲ ਤੇ ਹੈ, ਸ਼ੁਕਰ ਹੈ ਸਾਨੂੰ ਪਹਿਲਾਂ ਹੀ ਪਤਾ ਚੱਲ ਗਿਆ ਇਸ ਗੱਲ ਦਾ ਤੇ ਬੰਦੋਬਸਤ ਹੋ ਗਿਆ। ਪਰ ਮੈਂ ਸੋਚ ਕੇ ਪਰੇਸ਼ਾਨ ਹੋ ਜਾਂਦੀ ਹਾਂ ਕਿ ਅੱਗੇ ਜਾ ਕੇ ਕੀ ਬਣੇਗਾ। ਜੇ ਹੁਣ ਤੀਕਰ ਠੀਕ ਹੋ ਗਿਆ ਤੇ ਅੱਗੇ ਵੀ ਅੱਲਾ ਮਾਲਿਕ ਹੈ, ਤੂੰ ਪਰੇਸ਼ਾਨ ਨਾ ਹੋ। ਚੱਲ ਤੂੰ ਕਹਿੰਦੀ ਹੈ ਤੇ ਨਹੀਂ ਹੁੰਦੀ। ਅੱਛਾ ਇਹ ਤੇ ਦੱਸ, ਇਸ ਗੱਲ ਦਾ ਤਨਵੀਰ ਨੂੰ ਵੀ ਪਤਾ ਲੱਗਿਆ ਜਾਂ ਨਹੀਂ? ਉਹ ਕਈ ਦਿਨਾਂ ਦਾ ਮੈਨੂੰ ਨਹੀਂ ਮਿਲਿਆ, ਕਿ ਨਾ ਹੀ ਮੰਗਣੀ ਤੇ ਆਇਆ ਤੇ ਨਾ ਹੀ ਘਰ। ਨਿਕਲੋ ਕੱਚੂ ਖੂਮੇ ਦੇ ਪੁੱਤਰਾ, ਲੋਕਾਂ ਨੂੰ ਕੀ ਖਵਾਵਾਂਗੇ ਜੇ ਤੂੰ ਵਿੱਚ ਡਿੱਗ ਪਿਆ ਤੇ? ਭਾਜੀ ਸਾਫ਼ ਕਰ ਰਿਹਾ ਸੀ। ਸਾਫ਼ ਕੀ ਕਰ ਰਿਹਾ ਸੀ, ਬਾਹਰ ਚੱਲ ਬਾਕੀ ਦੀਆਂ ਦੇਗਾਂ ਦਾ ਵੀ ਪਤਾ ਕਰੀਏ। ਤੈਨੂੰ ਕੀ ਗਾ ਵਾ? ਅੱਛਾ ਗਾਨੀ ਆ। ਅੰਮੀ ਜੀ ਥੋੜੀ ਦੇਰ ਬਾਅਦ ਆਖੇਗੀ ਕਿ ਮੈਨੂੰ ਭੁੱਖ ਲੱਗੀ ਹੈ, ਛੇਤੀ ਨਾਲ ਖਾਣਾ ਦਿਓ। ਤੇ ਪੁੱਤਰ ਫੇਰ ਕੀ ਹੈ? ਖਾਣਾ ਬੜਾ, ਖਾਣਾ ਵੀ ਆ ਜਾਂਦਾ। ਵਾਹ ਖਾਲਾ ਜੀ ਵਾਹ, ਇਹ ਹੋਈ ਨਾ ਗੱਲ। ਲਓ ਬਈ ਤੁਹਾਨੂੰ ਪਰਸੋਂ ਦੀ ਗੱਲ ਸੁਣਾਉਣਾ। ਓਏ ਆਪਣੀ ਉਹ ਮਾਸੀ ਨਹੀਂ ਜੰਤੇ? ਆਹੋ ਕੱਲ ਮੈਂ ਉਹਦੇ ਬੂਹੇ ਕੋਲ ਲੰਘ ਰਿਹਾ ਤੇ ਮੈਨੂੰ ਕਹਿੰਦੀ ਇੱਥੋਂ ਨਾ ਲੰਘਿਆ ਕਰ, ਜਿਵੇਂ ਉਹਦੇ ਪਿਓ ਦੀ ਗਲੀ ਹੋਵੇ। ਅੱਛਾ ਵੀ ਅੱਕੂ ਤੂੰ ਕੀ ਆਖਿਆ? ਵੀ ਅੱਕੂ ਓਏ ਆਖਣਾ ਕੀ ਸੀ, ਖਰੀਆਂ ਖਰੀਆਂ ਸੁਣਾਈ ਉਹਨਾਂ ਨੂੰ, ਹੋਰ ਕੀ ਕਹਿਣਾ ਸੀ। ਓ ਯਾਰ ਛੱਡ ਉਹਨੂੰ, ਓਏ ਉਹ ਬੁੱਢੀ ਹੈ ਹੀ ਇਹੋ ਜਿਹੀ, ਇਹੋ ਜਿਹੀ ਨਾਲ ਮੂੰਹ ਹੀ ਨਹੀਂ ਲਾਈਦਾ ਹੁੰਦਾ। ਓਏ ਉਹਦਾ ਪੁੱਤਰ ਨਹੀਂ ਉਹ ਜੇਦਾ? ਆਹੋ ਉਹ ਮੇਰੇ ਨਾਲ ਔਖਾ ਹੋ ਪਿਆ, ਮੈਂ ਇੱਕ ਛੱਡੀਏ ਤੇ ਤੀਰਕਣਾ ਸਿੱਧਾ ਹੋ ਗਿਆ। ਓ ਯਾਰ ਮਾਸੀ ਨੇ ਤੇ ਮੈਨੂੰ ਇੱਕ ਦਿਨ ਰੋਕ ਲਿਆ, ਕਹਿਣ ਲੱਗੀ ਵੇ ਜੂ ਵੇਲਾ ਫਿਰਦਾ ਰਹਿਣਾ, ਕੋਈ ਕੰਮ ਕਾਜ ਕਰਿਆ ਕਰ, ਬੰਦਾ ਪੁੱਛੇ ਮੈਂ ਉਹਦੇ ਘਰੋਂ ਖਾਣਾ ਵਾ। ਓ ਯਾਰ ਖਾਣ ਤੋਂ ਯਾਦ ਆਇਆ, ਉਹਦਾ ਕੁੱਕੜ ਕਾਫੀ ਵੱਡਾ ਹੋ ਗਿਆ, ਆਖੋ ਤੇ ਕਿਸੇ ਵੇਲੇ ਚੁੱਕ ਲਿਆ ਵਾ। ਜਸ਼ਨ ਹੀ ਸਹੀ। ਓਏ ਪੱਪੂ ਕੁੱਕੜ ਖਾਵਾਂਗੇ ਬਾਅਦ ਚੋਂ, ਅੱਜ ਤੁਸੀਂ ਸਾਰੇ ਮੈਨੂੰ ਇਹ ਦੱਸੋ ਕਿ ਆਪਣੇ ਨਾਲ ਮੈਨੂੰ ਵੀ ਭੁੱਖਿਆ ਮਾਰਨਾ ਜੇ? ਲੈ ਬਈ ਜਸ਼ਨ ਤੇ ਤੇਰੇ ਵਿਆਹ ਤੇ ਮਨਾਵਾਂਗੇ।
मैं सुनिया कि तेरा जरा रिश्ता है ना वो मुरादी भैन न हो रहा। ना तेन कोई इतराज है? ना भाई मैं कि इतराज हो सकता। ओ यार ओ नूरी का की चक्कर है? ओए पैड़िया वो तो मेरी जिंद जान है। ओ यार मैं तो यह सोचता रहना वा नूरी का तो इंदा जोड़ तो है वे पर मुराद की भैन वाली गल मेरी समझ च नहीं आती। ओ यार वो तो जमात भी दो दिनों वध पड़ी हुई है। ए मेरा मसला है तैनू ए परेशान होने की लोड़ कोई नहीं बलो। यार खाने वाली गल बिच ही रह गई। लो जी एनू मेरे ब्याह का बड़ा ही चा है ते अज खाण वास्ते भी यही मंगाएगा। यार अखू गल है वे कि अज ते मैं मेरे को पैसे ही कोई नहीं। यार अल्लाह भी ताडे फुकरियां दा मैनू पता सी मैं इसे लिए करूँ अब्बा जी को पैसे लैके आया सा। तेरी क्या ही बात है भाई। ओ पप्पू लै भी दो लाल नोट ने ए फड़ मेरा वीर ते गर्मा गर्म समोसे ते को मिठाई शठाई या जलेबियां ले आ। मैं हुणे आया। ओ ठहर जा हां एदे मुंह दा नाप लेंदा जा फटाफट। लाटू आ गया चाची साहब। पानी ले आया कर टाइम ते नामा नीमा आ लाओ चाची साहब। लो ठंडा ते ठार पानी। ओ चल तू जाके कोई चीज खा तहाय जरा तेरी मां ने आई सालन पकाया है ते को काम चंगा ही लगन रिया। रोटियां एनिया तू अच्छी पकाईया ने दिल कर दिया सारिया खा जो पर जगह नहीं होना। मतलब मैं सालन वधिया नहीं सी पकांदी? नहीं नहीं मेरा पुत्र तू तो बहुत अच्छा सालन पकानी है तेरे हाथ दे मिठे का ही जवाब नहीं। उन्हें पहली बारी पकाया उसकी तारीफ तो करनी चाहिए ना। तू भी ठीक कहनी है पुत्र पर तेरे अब्बा जी ने तारीफ बिल्कुल ठीक की है। सच पूछे ना तो प्रवीण दे आना मैनू बड़ा सुख हो गया। तेन बड़ा सुख हो गया ऐसे चक्कर मंजी दे ना बैठी रही अवादार हो गई। ਤੁਸੀਂ ਫਿਕਰ ਨਾ ਕਰੋ ਮੈਂ ਇੰਜ ਨਹੀਂ ਕਰਦੀ। ਆਹੋ ਅੱਬਾ ਜੀ ਅੰਮੀ ਹਰਨ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇੱਕ ਜਗ੍ਹਾ ਤੇ ਬਹਿਣ ਨਾਲ ਬੰਦਾ ਬਿਮਾਰ ਹੋ ਜਾਂਦਾ। ਆਹੋ ਅੱਜ ਤੇ ਤੇਰੀ ਮਾਂ ਡਾਕਟਰਾਂ ਨਹੀਂ ਇਹ ਗੱਲਾਂ ਕਰ ਰਹੀ ਹੈ ਤੇ ਤੁਸੀਂ ਮੇਰੀ ਮਾਂ ਨੂੰ ਕੀ ਸਮਝਦੇ ਹੋ ਅੱਬਾ ਜੀ? ਕੱਖ ਵੀ ਨਹੀਂ। ਤੂੰ ਫਿਕਰ ਨਾ ਕਰ ਪੁੱਤਰ ਮੈਂ ਇਹਨਾਂ ਦੀਆਂ ਗੱਲਾਂ ਦਾ ਕਦੀ ਬੁਰਾ ਨਹੀਂ ਮਨਾਇਆ। ਮਨਾਈ ਵੀ ਨਾ। ਆ ਬੇਟਾ ਜੀ ਤੁਹਾਨੂੰ ਇਸ ਘਰ 'ਚ ਕੋਈ ਤਕਲੀਫ ਤੇ ਨਹੀਂ? ਨਹੀਂ ਅੱਬਾ ਜੀ ਮੈਂ ਤੇ ਬਹੁਤ ਖੁਸ਼ ਹਾਂ। ਤੁਸੀਂ ਸਾਰੇ ਹੀ ਬਹੁਤ ਚੰਗੇ। ਤੂੰ ਆਪ ਵੀ ਤਾਂ ਬੜੀ ਚੰਗੀ ਹੈ ਪੁੱਤਰ। ਲਓ ਜੀ ਫੈਸਲਾ ਹੋ ਗਿਆ ਨੂੰ ਹੋਵੇ ਤੇ ਇਹੋ ਜਿਹੀ ਹੋਵੇ ਤੇ ਜੇ ਇਹੋ ਜਿਹੀ ਨਾ ਹੋਵੇ ਤੇ ਬਿਸ਼ੱਕ ਨਾ ਹੋਵੇ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਤਸ਼ਰੀਫ ਕੋ ਜਾ ਵੀ ਇੱਕ ਨੂੰ ਲੈ ਕੇ। ਅੱਛਾ ਜੀ ਬਸ਼ੀਰ ਸਾਹਿਬ ਤੁਹਾਡੇ ਵਰਗੇ ਸ਼ਰੀਫ ਇਨਸਾਨ ਦਾ ਪੁੱਤਰ ਇਹ ਕਿਹੜੀਆਂ ਰਾਹਾਂ ਤੇ ਨਿਕਲ ਪਿਆ? ਚਾਹੇ ਸਭ ਮੈਂ ਬੜਾ ਸ਼ਰਮਿੰਦਾ। ਬਸ਼ੀਰ ਸਾਹਿਬ ਇਹ ਲਾਸਟ ਵਾਰਨਿੰਗ ਹੈ ਇਹਨੂੰ ਆਖਰੀ ਔਰ ਇਸ ਤੋਂ ਬਾਅਦ ਇੱਕ ਕਾਨੂੰਨ ਤੋਂ ਬਾਲਾ ਤਾਂ ਨਹੀਂ ਰਹੇਗਾ। ਜਾ ਇਹਨੂੰ ਲੈ ਜਾ। ਚਾਹੇ ਸਾਹਿਬ ਤੁਹਾਡਾ ਸ਼ੁਕਰੀਆ। ਕੀ ਹਾਲ ਹੈ ਸੁਰੈਯਾ? ਮੇਰਾ ਹਾਲ ਠੀਕ ਹੈ ਤੂੰ ਸੁਣਾ? ਮੈਂ ਬਿਲਕੁਲ ਠੀਕ ਹਾਂ। ਅੱਛਾ ਤੇਰੇ ਨਾਲ ਇੱਕ ਗੱਲ ਕਰਨੀ ਸੀ। ਕੀ ਗੱਲ? ਚੰਗਾ ਭਲਾ ਤੇ ਹੈ ਅੱਕੂ ਕੀ ਖਰਾਬੀ ਉਹਦੇ ਵਿੱਚ? ਨੂਰੀ ਨੂਰੀ ਦੀ ਬੱਚੀ ਤੈਨੂੰ ਪਤਾ ਹੈ ਨਾ ਮੈਂ ਕਦੇ ਵੀ ਉਹਨੂੰ ਇਹੋ ਜਿਹੀ ਨਜ਼ਰ ਨਾਲ ਨਹੀਂ ਵੇਖਿਆ। ਮੈਨੂੰ ਪਤਾ ਹੈ ਮੈਂ ਤੇ ਮਜ਼ਾਕ ਪਈ ਕਰਦੀ ਸਾਂ। ਮੈਨੂੰ ਪਤਾ ਹੈ ਕਿ ਤੂੰ ਤਨਵੀਰ ਨੂੰ ਪਸੰਦ ਕਰਨੀ। ਅਸਲ ਗੱਲ ਮੁਹੱਬਤ ਦੀ ਹੁੰਦੀ ਹੈ। ਹਾਂ ਮੁਹੱਬਤ ਤਾਂ ਬਿਲਕੁਲ ਜ਼ਰੂਰੀ ਹੈ ਪਰ ਇੱਕ ਗੱਲ ਹੈ ਉਹਦਾ ਤਾਂ ਤੇਰਾ ਜੋੜ ਵੀ ਕੀ ਹੈ। ਤੂੰ ਪੂਰੀਆਂ 10 ਜਮਾਤਾਂ ਪਾਸ ਅਤੇ ਉਹ ਪੰਜਵੀਂ 'ਚੋਂ ਵੀ ਫੇਲ। ਇਹਦਾ ਮਤਲਬ ਹੈ ਤੂੰ ਉਹਦੇ ਜਿੰਨਾ ਪੜ੍ਹੀ ਹੋਈ ਹੈ ਅਤੇ ਉਹ ਤੇਰੇ ਵਾਸਤੇ ਠੀਕ ਰਹੇਗਾ। ਅਤੇ ਨਾਲੇ ਗੱਲ ਪਸੰਦ ਵੀ ਹੁੰਦੀ ਹੈ। ਪਸੰਦ ਤਾਂ ਬਿਲਕੁਲ ਜ਼ਰੂਰੀ ਹੈ। ਆ ਗਏ ਹੋ ਤੁਸੀਂ ਤੇ ਨਜ਼ਰ ਨਹੀਂ ਆਇਆ ਮੈਂ ਆ ਗਿਆ। ਪਾਣੀ ਪਿਆ ਬੜੀ ਪਿਆਸ ਲੱਗੀ। ਪਾਣੀ ਵੀ ਲੈ ਆਨੀ ਆ ਮੈਂ ਤੁਹਾਨੂੰ ਘਰ ਦੀਆਂ ਛਾਵਾਂ ਲਿਆਉਣ ਵਾਸਤੇ ਕਿਹਾ ਸੀ ਕੁਝ। ਉਹ ਮੈਨੂੰ ਯਾਦ ਨਹੀਂ ਪਰ ਮੈਂ ਤੇ ਜਾਂਦੇ ਅੱਕੂ ਨੂੰ ਕਹਿ ਗਿਆ ਸੀ ਲਿਆਉਣ ਵਾਸਤੇ। ਅੱਕੂ ਨੂੰ ਸਮਾਨ ਦਾ ਕਿਹਾ ਜੇ? ਕੰਮ ਦਾ ਨਾ ਕਾਜ ਦਾ ਦੁਸ਼ਮਣਾਂ ਨਾਲ ਅੱਜ ਦਾ ਸਾਰੀ ਦਿਹਾੜੀ ਉਹਦੇ ਲਾਂਭੇ ਆਉਂਦੇ ਰਹਿੰਦੇ ਨੇ। ਇਹਦਾ ਮਤਲਬ ਉਹ ਛਾਵਾਂ ਨਹੀਂ ਲੈ ਕੇ ਆਇਆ। ਬੁਲਾਓ ਤਰ ਉਹਨੂੰ। ਕਿੱਥੋਂ ਬੁਲਾਵਾਂ ਉਹ ਸਵੇਰ ਦਾ ਘਰ 'ਚ ਵੜਿਆ ਹੀ ਨਹੀਂ ਹੈਗਾ।
सारी दिहाड़ी अवारा मुंडिया ने गली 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 फिरता रहिंदा। मैं तो उसको बड़ा तंग आ गया कुदी मां, वो पैसे उन्हें जरूर खा ले होंगे। और तेनू पता है कि मैंने उदी वजह नाल थाने दा मुंह वेखना पिया। हाय मैं मर गई, वो ते मेरी वाकफी निकल आई तो उदी जान छुट गई। हाय मुंडे नू कौन एहसास दवावे कि तेरा प्यो मेहनत मजदूरी करदा है, एदे कोई एहसास कर ले। जे उन्हें एहसास होवे ते और की चाहिदा। बैठे बैठे ते खादे खूह खाली हो जांदे ने, कौन समझावे इहनू। ਉਹਨੂੰ ਰੋਟੀਆਂ ਪੈਸੇ ਤੇ ਚੰਗੇ ਕੱਪੜੇ ਚਾਹੀਦੇ ਨੇ, ਉਹਨੂੰ ਇਹ ਘਰ ਦਾ ਕੋਈ ਅਹਿਸਾਸ ਨਹੀਂ ਹੈਗਾ। ਇਹ ਤਾਂ ਉਹ ਹਿਸਾਬ ਹੋ ਗਿਆ ਕਿ ਮਾਂ ਪਿਓ ਕੰਡਿਆਂ ਦੇ ਪਿਆ ਹੋਵੇ ਤੇ ਸੀ ਵੀ ਨਾ ਕਰੇ। ਹੋਰ ਸੁਣੋ ਭਾਬੀ ਤੁਹਾਡਾ ਕੀ ਹਾਲ? ਮੈਂ ਠੀਕ ਹਾਂ। ਸੁਰੱਈਆ ਤੁਹਾਡੀ ਬੜੀ ਤਾਰੀਫ ਕਰ ਰਹੀ ਸੀ। ਸੁਰੱਈਆ ਆਪ ਵੀ ਤਾਂ ਬੜੀ ਚੰਗੀ ਹੈ, ਜਿਹੜੇ ਲੋਕ ਆਪ ਚੰਗੇ ਹੁੰਦੇ ਨੇ ਉਹ ਦੂਜਿਆਂ ਦੀ ਤਾਰੀਫਾਂ ਹੀ ਕਰਦੇ ਨੇ। ਗੁੱਡ, ਪਾਪੀ ਨੇ ਤਾਂ ਬੜੇ ਕਮਾਲ ਦੀ ਗੱਲ ਕੀਤੀ। ਮੇਰੇ ਕੋਲ ਗੱਲਾਂ ਕਿੱਥੇ, ਮੈਂ ਤਾਂ ਆਪ ਪੰਜ ਛੇ ਜਮਾਤਾਂ ਪੜ੍ਹੀ ਆ। ਪਰ ਤੁਹਾਡੀ ਇਹ ਗੱਲ ਸੁਣ ਕੇ ਕੌਣ ਕਹਿ ਸਕਦਾ ਹੈ ਕਿ ਤੁਸੀਂ ਥੋੜ੍ਹਾ ਪੜ੍ਹੇ ਹੋ? ਵੈਸੇ ਕੁਝ ਗੱਲਾਂ ਬੰਦਾ ਕਿਤਾਬਾਂ ਤੋਂ ਬਗੈਰ ਵੀ ਤਾਂ ਸਿੱਖਦਾ ਹੈ। ਇਸੇ ਲਈ ਵੱਡੇ ਕਹਿੰਦੇ ਨੇ ਕਿ ਇਲਮ ਤਾਲੀਮ ਤੋਂ ਵੱਡਾ ਹੁੰਦਾ ਹੈ। ਕਿਉਂ ਸਰਾਈਏ? ਇਹ ਗੱਲ ਤਾਂ ਬਿਲਕੁਲ ਠੀਕ ਹੈ, ਪਰ ਇੱਕ ਗੱਲ ਦਾ ਖਿਆਲ ਰੱਖੀ, ਮੇਰੀ ਭਾਬੀ ਨੂੰ ਨਜ਼ਰ ਨਾ ਲਾ ਦੇਈਂ। ਓਹੋ, ਗੱਲਾਂ ਗੱਲਾਂ 'ਚ ਮੈਂ ਤਾਂ ਭੁੱਲ ਹੀ ਗਈ। ਤੁਸੀਂ ਚਾਹ ਪੀਓਗੇ? ਜੀ ਜੀ, ਤੁਸੀਂ ਪਿਓਗੇ ਤਾਂ ਜ਼ਰੂਰ ਪੀਓਗੇ। ਭਾਬੀ ਤੁਸੀਂ ਬੈਠੋ, ਮੈਂ ਬਿਨਾਂ ਕੇ ਲਿਆਉਂਦੀ। ਨਹੀਂ ਨਹੀਂ, ਤੂੰ ਬੈ, ਮੈਂ ਲੈ ਕੇ ਆਉਂਦੀ। ਨੂਰੀ, ਤੂੰ ਕਿੱਥੇ ਸੈਂ? ਇੰਨੇ ਦਿਨਾਂ ਤੂੰ ਨਜ਼ਰ ਹੀ ਨਹੀਂ ਆਈ। ਤੂੰ ਪੁੱਛਣ ਵਾਲਾ ਕੌਣ ਹੈ? ਓਏ ਚਲੀਏ, ਮੈਂ ਜਦੋਂ ਤੱਕ ਤੈਨੂੰ ਵੇਖਣਾ ਨਾ ਮਾਮਾ, ਮੈਨੂੰ ਚੈਨ ਨਹੀਂ ਆਉਂਦਾ। ਦੱਸ, ਖੈਰ ਸੀ ਨਾ, ਤੂੰ ਕਿਧਰੇ ਗਈ ਸੈਂ? ਤੂੰ ਪੁੱਛਣ ਵਾਲਾ ਕੌਣ ਹੈ? ਕਦੀ ਮੇਰੇ ਅੰਦਰ ਛਾਤੀ 'ਤੇ ਮਾਰ ਕੇ ਵੇਖ, ਤੈਨੂੰ ਤੇਰੇ ਸਾਰੇ ਸਵਾਲਾਂ ਦਾ ਜਵਾਬ ਆਪਣੇ ਆਪ ਹੀ ਮਿਲ ਜਾਏਗਾ। ਨੂਰੀ, ਤੇਰੇ ਅੰਦਰ ਛਾਤੀ ਮਾਰ ਕੇ ਵੇਖਾ? ਮੇਰੇ ਕੋਲ ਐਡਾ ਟਾਈਮ ਨਹੀਂ, ਅਤੇ ਨਾ ਹੀ ਮੈਂ ਤੇਰੇ ਵਰਗੀ ਵਿਹਲੀ ਹਾਂ। ਤੂੰ ਤਾਂ ਹੈਗਾ ਹੀ ਕੰਮ ਦਾ ਨਾ ਕਾਰ ਦਾ। ਓਏ, ਤੂੰ ਜੋ ਮਰਜ਼ੀ ਆਖ ਲੈ, ਪਰ ਨਾ ਹੋਰ ਕਿਸੇ ਦੀ ਜ਼ਰੂਰਤ ਹੈ ਕਿ ਕੁਝ ਕਹਿ ਕੇ ਵੇਖੇ? ਕਿਸੇ ਹੋਰ ਨੇ ਤੇਰੇ ਮੂੰਹ ਲੱਗ ਕੇ ਕਹਿਣਾ ਵੀ ਕੀ ਹੈ? ਤੈਨੂੰ ਤਾਂ ਇੰਨਾ ਵੀ ਨਹੀਂ ਪਤਾ ਕਿ ਲੋਕ ਤੇਰੇ ਮਗਰੋਂ ਕੀ ਕਹਿੰਦੇ ਨੇ। ਕੀ ਕਹਿੰਦੇ ਨੇ ਦੱਸ। ਤੈਨੂੰ ਦੱਸਾਂ, ਕਿਹਦੇ ਕਿਹਦੇ ਜ਼ੁਬਾਨ ਰੋਕੇਗਾ, ਕਿਹਦੇ ਕਿਹਦੇ ਗੱਲ ਪਵੇਗਾ? ਔਰ ਤੂੰ ਇੱਕ ਵਾਰੀ ਦੱਸ, ਫਿਰ ਵੇਖ ਮੈਂ ਕੀ ਕਰਨਾ। ਆਪਣੇ ਗਿਰੇਬਾਨ ਨੇ ਚਾਤੀ ਮਾਰ ਕੇ ਵੇਖ, ਐਡਾ ਗੈਰਤ ਵਾਲਾ ਹੁੰਦਾ ਤੇ ਕਿਸੇ ਨੂੰ ਗੱਲ ਕਰਨ ਦਾ ਮੌਕਾ ਹੀ ਨਾ ਦਿੰਦਾ। ਓਏ, ਕੰਡ ਪਿੱਛੋਂ ਤੇ ਲੋਕੀ ਬਾਦਸ਼ਾਹਾਂ ਨੂੰ ਵੀ ਗੱਲਾਂ ਕਰਦੇ। ਕਿਉਂ, ਕਿਹੜਾ ਚੰਗਾ ਅਮਲ ਹੈ ਤੇਰੇ ਵਿੱਚ ਕਿ ਲੋਕ ਤੇਰੀਆਂ ਤਾਰੀਫਾਂ ਕਰਨ? ਸਾਰੀ ਦਿਹਾੜੀ ਅਵਾਰਾਂ ਤੇ ਲਫੰਗੇ ਮੁੰਡਿਆਂ ਨਾਲ ਰਲ ਕੇ ਕਦੀ ਕਿਸੇ ਨੂੰ ਛੇੜ ਤੇ ਕਦੀ ਕਿਸੇ ਦੀ ਭੈਣ ਨੂੰ ਤੰਗ ਕਰ, ਤੇ ਹੁਣ ਮੈਨੂੰ ਵੀ ਧੋਖਾ ਦੇਣਾ ਚਾਹੁੰਦਾ? ਮੈਂ ਤੈਨੂੰ ਕੋਈ ਧੋਖਾ ਨਹੀਂ ਦਿੱਤਾ ਨੂਰੀ। ਅੱਛਾ, ਸੁਰੱਈਆ ਨਾਲ ਉਹਦੀ ਮਰਜ਼ੀ ਤੋਂ ਬਗੈਰ ਵਿਆਹ ਕਰਨ ਵਾਸਤੇ ਵਿਆਹ ਦਾ ਪੈਗਾਮ ਕਰਨਾ, ਤੇ ਹੁਣ ਮੈਨੂੰ ਆਪਣੇ ਜਾਲ ਵਿੱਚ ਫਸਾਉਣਾ, ਇਹ ਧੋਖਾ ਨਹੀਂ ਤੇ ਹੋਰ ਕੀ ਹੈ? ਨੂਰੀ, ਅਵਾਰਾ ਹੈ, ਬਦ ਕਿਰਦਾਰ ਹੈ, ਧੋਖੇਬਾਜ਼ ਹੈ। ਤੂੰ ਜ਼ਾਲਿਮ ਹੈ ਅੱਕੋ, ਤੂੰ ਧੋਖੇਬਾਜ਼ ਹੈ। ਕੀ ਗੱਲ ਹੈ ਸੁਰੱਈਆ? ਕੁਛ ਨਹੀਂ, ਬਸ ਤਬੀਅਤ ਜ਼ਰਾ, ਮੈਂ ਤੇਰਾ ਦੁੱਖ ਸਮਝਦੀ ਹਾਂ। ਪਰ ਮੇਰੀ ਭੈਣ, ਤੂੰ ਮੈਨੂੰ ਦੱਸ, ਮੈਂ ਤੇਰੇ ਵਾਸਤੇ ਕੀ ਕਰ ਸਕਦੀ ਹਾਂ? ਤੂੰ ਮੇਰੇ ਵਾਸਤੇ ਕੀ ਕਰ ਸਕਦੀ ਹੈ ਭਾਬੀ? ਤੇਰੇ ਤੇ ਆਪ ਭਰਾ ਦਾ ਮਸਲਾ ਹੈ। ਅੱਕੂ ਮੇਰਾ ਭਰਾ ਜ਼ਰੂਰ ਹੈ, ਪਰ ਤੂੰ ਇਹ ਕਿਸ ਤਰ੍ਹਾਂ ਸੋਚ ਲਿਆ ਕਿ ਮੈਂ ਉਹਦੀ ਭੈੜੀਆਂ ਆਦਤਾਂ ਦੀ ਹਮਾਇਤ ਕਰਾਂਗੀ? ਹੁਣ ਮੈਂ ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆ ਰਹੀ। ਸੁਰੱਈਆ, ਅੱਕੂ ਤੇਰੀ ਸਹੇਲੀ ਨੂਰੀ ਨੂੰ ਪਸੰਦ ਕਰਦਾ ਹੈ, ਇਹ ਤਾਂ ਦੋ ਘਰਾਂ ਦੇ ਪ੍ਰਾਹੁਣੇ ਵਾਲੀ ਗੱਲ ਹੋਈ। ਪਰ ਨੂਰੀ ਵੀ ਤੇ ਉਹਦੀ ਭੈੜੀਆਂ ਆਦਤਾਂ ਦੀ ਵਜ੍ਹਾ ਤੋਂ ਉਹਨੂੰ ਚੰਗਾ ਨਹੀਂ ਸਮਝਦੀ। ਭਾਬੀ, ਮੈਂ ਤੇਰੇ ਨਾਲ ਵਾਅਦਾ ਕਰਨੀ ਆ, ਜੇ ਅੱਕੂ ਆਪਣੇ ਆਦਤਾਂ ਨੂਰੀ ਨੂੰ ਇਸ ਰਿਸ਼ਤੇ ਵਾਸਤੇ ਰਾਜ਼ੀ ਕਰ ਲਾਂਗੀ। ਅੱਛਾ, ਮੈਂ ਉਹਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਨੀ ਆ, ਪਰ ਮੇਰੀ ਭੈਣ ਤੂੰ ਫਿਕਰ ਨਾ ਕਰ। ਮੁਰਾਦ ਦੇ ਅੱਬਾ ਆਏ ਹੋਏ। ਮੈਂ ਕਿਹਾ ਮੁਰਾਦ ਦੇ ਅੱਬਾ, ਕੀ ਸੋਚ ਰਹੇ ਜੇ? ਸੋਚਣਾ ਕੀ ਹੈ,
अक्कू का प्यो अज फिर मैं मिले से अपने पुत्र के रिश्ते की गल कर रहे से। तो फिर तुसी की जवाब दिता? मैं तेरे को पुछो बगैर कभी किसी ने जवाब दिता। मुराद पुत्र तेरी की मर्जी। सब कुछ तो थोड़े सामने, मैं की दसना है। मैं तो वैसे ही ये वट्टे सट्टे दी शादी ये पसंद ही नहीं। मैं सुरैया नाल भी गल कीती सी, ओ नहीं जे मानदी। ओनु कौन समझावे, एक दिन इंज ही हुंदा है। केड़ी मजबूरी है अब्बा जी, तुसी अपना फैसला बदल क्यों नहीं देंदे? ओ मैं अपने यार बशीर नु की जवाब देआं? तुसी ओनु कह दियो सानू ये रिश्ता मंजूर नहीं। तुसी फिकर ना करो, मैं आप अब्बे नाल गल करांगी। केड़ा चंगा अमल कीता है के लोग तेरियां तारीफां करन, सानी त्याणी की करने, अवारा ते लफंगे मुंडियां नाल रल के कदी किसे कुड़ी नु तंग कर ते कदी किसे नु ती पैन नु छेड़, ते हुण मैनू भी धोखा देना चाहुंदे। सुरैया नाल ओहदी मर्जी तो बगैर ब्याह करन वास्ते रिश्ता मंगना ते दूजा मैनू अपने जाल विच फसाना, ऐ धोखा नहीं ते होर की है अक्कू? मैं जुल्म मैं नहीं कर सकता, मैं जुल्म नहीं कर सकता। अक्कू दे अप्पा, आज मैंने इस गल ते हैरानी हो रही है कि अक्कू पढ़िया होया बाहर ही नहीं आन दिया। तू इंज करके ओहदे ब्याह की तैयारी शुरू कर, सुरैया उन्हों आपे सिद्धिया कर लेगी। चलो, ताकि वह उस बेचारी नूं तंग करदा रहे। तू फिक्र ना कर, कुछ नहीं होगा। कुछ होवे या पावे ना होवे, मैं सुरैया नाल वट्टे सट्टे दा व्याह करके ऐ जुल्म नहीं करना। पुत्रा, एदे च जुल्म वाली केड़ी गल है? ओ मां जी, ओ मेरे नाल व्याह करना ही नहीं चाहती, ते नाले जबरदस्ती दे जोड़े हो रिश्ते कदी तोड़ नहीं चाहते। देख ले ना, चला हो गया है। ओ चला ते मैं पहले साबा, अकल ते हुण नहीं। चंगी बड़ी कुड़ी दा व्याह छड़ दे। सुरैया मेरी भैन है अब्बा जी, और मैं ओहदे नाल व्याह नहीं कर सकता। वाह वाह, ए फैसला करके तू बहुत चंगा कीता अक्कू। गुरी ने तो मेरी अखां ही खोल दित्तियां। आज तो बाद मैं हो जे चंगे काम करांगा कि तन लोकां नूं कोई उलामा नहीं दे सकेगा। जे तू फैसला कर लिया तो एक वादा मैं भी तेरे नाल करनी है, नूरी नाल तेरे व्याह दा वादा। सच भैन सुरैया? हाँ प्राकू, पर पुली ना। नहीं तो फिर एक गल मेरी भी सुन ले, आज तो मेरा नाम अक्कू नहीं अकरम है। ते बड़ी खुशी दी गल है, तेरा लख लख शुक्र मेरे रब्बा, तेरा लख लख शुक्र, तेरा लख लख शुक्र।